ਸੋ ਦੋਸਤੋ ਇਹ ਹੋ ਰਹੀ ਹੈ ਵਾਟਰਪ੍ਰੂਫਿੰਗ DPC ਤੇ। ਇਹ ਤੁਸੀਂ ਦੇਖੋ, ਇਹ ਪ੍ਰੋਜੈਕਟ ਹੈ ਇੱਕ, ਸਾਰੀ DPC ਦੇ ਉੱਪਰ ਪ੍ਰੋਪਰ ਤਰੀਕੇ ਨਾਲ ਵਾਟਰਪ੍ਰੂਫਿੰਗ ਹੋ ਰਹੀ ਹੈ। ਇਹਦਾ ਕਨਸੈਪਟ ਇਹ ਹੁੰਦਾ ਤਾਂ ਕਿ ਸਲਾਬ ਉੱਪਰ ਨਾ ਚੜ ਸਕੇ। ਇਹ ਸਾਰੇ ਪ੍ਰੋਜੈਕਟ ਤੇ ਵਾਟਰਪ੍ਰੂਫਿੰਗ ਅਸੀਂ ਕਰਵਾਈ ਹੈ। ਇਹ ਸਾਰੇ ਦੇ ਵਾਟਰਪ੍ਰੂਫਿੰਗ ਰਾਜਵੀਰ ਨੇ ਕਰਵਾਈ ਹੈ।